ਤੇ ਦੋਸਤੋ 12 ਕੋ ਵਰੀਆਂ ਦੀ ਅਲੜ ਉਮਰ ਦਾ ਹਰਭਜਨ ਮਾਨ ਉਸ ਵੇਲੇ 7ਵੀਂ ਜਮਾਤ ਵਿੱਚ ਪੜ੍ਹਦਾ ਸੀ ਜਦ ਉਸ ਦੀਆਂ 3 ਵੱਡੀਆਂ ਭੈਣਾਂ ਅਤੇ 3 ਭਰਾਵਾਂ ਨੂੰ ਛੱਡ ਕੇ ਇਹਨਾਂ ਦੇ ਮਾਤਾ ਸ਼੍ਰੀਮਤੀ ਦਲੀਪ ਕੌਰ ਮਾਨ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਏ। ਮਾਂ ਦੇ ਪਿਆਰ ਤੋਂ ਸਖਣੇ ਆਪਣੇ ਛੋਟੇ ਭੈਣ ਭਰਾਵਾਂ ਨੂੰ ਵੱਡੀ ਭੈਣ ਸੁਰਿੰਦਰ ਕੌਰ ਨੇ 1980 ਚ ਕੈਨੇਡਾ ਬੁਲਾ ਲਿਆ। ਇਸ ਨਵੇਕਲੀ ਸਰਜ਼ਮੀਨ ਤੇ ਆ ਕੇ ਇਹਨਾਂ ਪੜ੍ਹਾਈ ਦੇ ਨਾਲ ਨਾਲ ਸੰਗੀਤਕਾਰ ਬਲਬੀਰ ਸਿੰਘ ਪੰਗੂ ਦੇ ਲਾਹੌਰ ਦੇ ਸ਼ੇਖ ਹਮੀਦ ਸਾਹਿਬ ਤੋਂ ਸੰਗੀਤਕ ਬਾਰੀਕੀਆਂ ਦੀ ਤਾਲੀਮ ਵੀ ਹਾਸਲ ਕੀਤੀ ਤੇ ਇਹਨੇ ਨੂੰ ਪਾਰਸ ਸਾਹਿਬ ਵੀ ਆਪਣੇ ਪਰਿਵਾਰ ਸਮੇਤ ਕੈਨੇਡਾ ਆ ਗਏ। ਚਿਰਾਂ ਤੋਂ ਵਿਛੜੀ ਗੁਰੂ ਚੇਲਿਆਂ ਦੀ ਇਹ ਜੋੜੀ ਫਿਰ ਮਿਲ ਗਈ। ਹਰ ਐਤਵਾਰ ਗੁਰਦੁਆਰੇ ਚ ਹੋਣ ਵਾਲੇ ਧਾਰਮਿਕ ਸਮਾਗਮ ਚ ਜਦ ਇਹ ਹੰਸਾਂ ਦੀ ਜੋੜੀ ਗੱਜਦੀ ਤਾਂ ਸੁਣਨ ਵਾਲੇ ਅਸ਼ ਅਸ਼ ਕਰ ਉੱਠਦੇ। ਤੇ ਦੋਸਤੋ ਸੱਜੇ ਹੱਥ ਖਲੋਤੇ ਹਰਭਜਨ ਦੇ ਹੱਥੀ ਟੱਡ ਹੁੰਦੀ ਤੇ ਖੱਬੇ ਪਾਸੇ ਗੁਰਸੇਵਕ ਦੀ ਉਂਗਲਾਂ ਸਾਰੰਗੀ ਤੇ ਚੱਲ ਰਹੀਆਂ ਹੁੰਦੀਆਂ।